वाह भी वाह, किड्डा सोहना बनाया तेनू है, क्या बात है। दिल करता आप खा जावा तेनू, लेकिन आप खादी बचता कुछ नहीं। मंडियों इत्थे तक तेनू झूठे दे के लिया वा, है भाई तेनू इदा ही लिया वा जिदा बंदा न्याणे नू फराउन टराउन लिया वा। बल्ले बल्ले शान है तू मेरी दुकान दी, बेहतरीन हो जाएगा सारा माल। वाह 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 भाई, अज चंगा सेब लभ गया अज ते। आजो भाई मंडी दे दिल जान सो दे आजो भाई। वाह वाह मोतियां अर्गे अंगूर हैं, गानी बना के गल च पालवा ताड़ी दिल करदा भी एडा सोहना फ्रूट भैया फीके दी हट्टी ते एडा सोहना फ्रूट हो सकता वा। माड़े अंडे ते इहो जिहा माल हुंदा ही नहीं जिद्दां दा माल असीं लियाईदा भी गाहक नूं इंज करके खिंचदा वा। क्या बात आ क्या बात आ, वाह वाह। दिलांदे सौदे एक नार ते सौ बीमार भई, एक नार ते सौ बीमार। बल्ले बल्ले भई, आए हाय हाय खुशबूदार सौदे भई आ गए भई। आ जाओ जी भाजी आ जाओ, अगे आ जाओ भाई ने अगे आ जाओ आ जाओ। बिस्मिल्ला बिस्मिल्ला। दिलांदे सौदे भई दिलांदे सौदे भई, खून बना लो खून बना लो, सेहत बना लो पलवान हो जबो, खा पी लो खा पी लो। और घड़ी मुड़ी तू ही हाथ च आ जाना वा, तेन मैं दंदी पढ़ देनी है भी तेन पहलों भी टाकी फेरी नींद आई, घड़ी मुड़ी मेरे हाथ च आ जाना तू। सलाम अलैकुम जी। वालेकुम सलाम जी। हाँ जी भाई जान, मैं डॉक्टर दे सीधा ही आया। तो घरों हो गया आ जाना सी भी, लाजमी तुसी सीधे ही आना इधर। ओ जो जो ने मैनू लिख के दिता मैं क्या मैं जांदा होया घर लैके जावा। हाँ जी हाँ जी, दिलां दे सौदे जी खून पैदा करने वाला फ्रूट आ, मौसम ही इदा दा भाई जान अजकल। मतबल तो यह है भाई जवानी तो साड़ी लंघी आ बड़ी तड़ाले वाली, वो हुण भी जिवें जिवें बच्चे गभरू हुंदे गए भी बंदा उम्र तो ढलदे ही आ। आ जी बच्चियां दी जवानी वड्डियां दा वडेपा जी, ये तो फिर जोड़ी है ना, हर शह दी जोड़ी बनाई रब ने। ओ सियाने आखदे आ भाई सठा ते पठा। की कहंदे आ? सठा ते पठा भाई, जेड़ा 60 साल दा हो जांदा। अच्छा वो पठा बन जांदा बब्बर शेर। अच्छा अच्छा 60 तो बाद। हां जी वो खुराकां इंज दियां हो गईयां भाई हुण, ना तो दुध सही मिलदा, सारे कैमिकल वाले। हाय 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 हाय, खुराकां सारियां कैमिकल वालियां। अच्छा असर कित्थे रहे आ? असर ते वाकई नहीं रहे, पहलो पाइया चीज खानी कित्थे कंधा टपदे फिरना, हुण किलो किलो सुट जाईदा पता ही नहीं लगता। पहलियां खुराकां च पौड़ी पाई हुंदी सी जिहड़ियां कंधा टपदे फिरदे आ, ओह ताकतवर हुंदी सी। अच्छा अच्छा, ते खादा तो कैमिकल तो स्प्रे तो ओह लहदा हुंदी सी, हुण ते इहनूं पेटी च वी कुछ ना कुछ ला दिंदे आ कि खराब ना हो जावे। ओह डाक्टर ने आख्या भी तेरे खून की कमी आ, तेनू जोड़ां दा मसला। कादा? जोड़ां दा। अच्छा अच्छा जोड़ां दा, जबान दा भी मसला तेनू? नहीं नहीं जोड़ां दा। अच्छा अच्छा, ते ओ जिहड़े खून वधाउण वाले आ फल? हाँ जी हाँ जी, ओ आखदे खा। ये सारे खून वधाउण वाले आ, किसी ने भी नहीं घटाउणा, घटाउणा ते उदों आ जदों असीं रेट दसणा इहदा। रेट दा फिकर छड दे। अच्छा मैं नहीं कदी पुछिया। लै खाण पीण वाले नाले रेट दा की? अपना दुकाना है बथेरिया जायदाद रकबा अपना किराया पहाड़ा बथेरा आ। चलो जी अल्लाह होर दवे। खान पीन की कमी नहीं आएगी? अच्छा तुम पैसों की कमी छड़ दे। खून की कमी किदा हो गई? वो उम्र के हिसाब न होंगी है पुत। अच्छा मैं क्या धुप्पे पे आ रहा सुक गया पता नहीं। पैसे की फिक्र नहीं तो करनी? नहीं फिक्र, पैसा अल्लाह ने बहुत दिता सानू भी, जायदाद रकबा अपना बथेरा। अच्छा दुकाना का किराया इना आ जाता। अच्छा पैसे की फिक्र छड़ दे। पैसा वाकई कोई क्रीम क्रूम इस्तेमाल करो, पता ही नहीं लगता गल कदों शुरू कर दे कदों मुकदी। ओ सारे कुदरत दे रंग आ, एकड़ा माला माफी दे खरा दी को आख के बनाया। नहीं नहीं तुहाडे ते कुदरत दा रंग वा भाई चढ़िया पिया है। ओ डाक्टर आख्या भी तेनू खून की कमी आ। अच्छा तैं 2 साल या 2.5 साल 3 साल। अच्छा तैं फ्रूट खाना रज के? अच्छा अच्छा नहीं जी नहीं, वो दसदे आ असल दे विच जिस्म दे विच विटामिन पूरे ही उदों हुंदे आ चीज़ां दे नाल, ए अल्लाह दी बनाईयां होईयां नेमता। हाँ जी हाँ जी, अहीं खावांगे तां भल सद करांगे अपने बदन दी। हाँ जी बिल्कुल जी बिल्कुल। की चाहीदा हुण जनाब नूं? अंब किदां? अंब अंब दा की रेट आ?
ਉਹਦਾ ਸੀਜ਼ਨ ਖਤਮ ਹੋ ਗਿਆ ਉਹ ਗਰਮੀ ਚ ਹੁੰਦਾ ਵਾ ਜਨਾਬ ਉਹ ਛੱਡ ਗੱਲ ਨੂੰ ਸੀਜ਼ਨ ਖਤਮ ਹੋ ਗਿਆ ਓਏ ਦੇਖਦਾ ਸਦੀ ਕਿਹੜੀ ਚੱਲਦੀ ਆ ਉਹ ਸਦੀ ਬੇ ਮੌਸਮੀਆਂ ਸਬਜ਼ੀਆਂ ਮਿਲਦੀਆਂ ਫਲ ਫਰੂਟ ਮਿਲਦੇ ਆ ਤੇ ਫਿਰ ਡਾਕਟਰ ਕੋਲੋਂ ਸਿੱਧੇ ਆਉਂਦੇ ਵੀ ਤੇ ਉੱਥੇ ਹੀ ਜੇ ਤੁਸੀਂ ਓਏ ਡਾਕਟਰਾਂ ਨੂੰ ਬੁਰਾ ਨਹੀਂ ਉਹ ਆਖੀਦਾ ਕਿਉਂ ਇਹਦਾ ਅੱਲਾ ਪਾਕ ਨਾਲ ਬੜਾ ਲੈਣ ਦੇਣ ਆ ਉਹ ਕਿਦਾਂ ਜੇ ਤੋਂ ਅੱਲਾ ਮੀਆਂ ਨਾਰਾਜ਼ ਹੋਵੇ ਹਾਂ ਉਹ ਸਿੱਧਾ ਡਾਕਟਰ ਕੋ ਅੱਛਾ ਜੇ ਤੋਂ ਡਾਕਟਰ ਨਾਰਾਜ਼ ਹੋਵੇ ਸਿੱਧਾ ਹੀ ਅੱਲਾ ਕੋ ਓਏ ਗੱਲਾਂ ਛੱਡ ਦੇ ਤੂੰ ਲੇਕਿਨ ਡਾਕਟਰ ਤੁਹਾਡੇ ਤੇ ਰਾਜ਼ੀ ਆ ਉਹਨੇ ਤਾਂ ਹੀ ਤੁਹਾਨੂੰ ਭੇਜਿਆ ਕਿ ਖਾਓ ਪੀਓ ਤੇ 4 ਦਿਨ ਜ਼ਿੰਦਗੀ ਤੇ ਹੋਰ ਕੱਢ ਲੋਗੇ ਹੁਣ ਕੀ ਚਾਹੀਦਾ ਵਾ ਇਹ ਜੋੜਾ ਵਾਸਤੇ ਹੱਡੀ ਜਿਹੜੀ ਮਜ਼ਬੂਤ ਹੁੰਦੀ ਆ ਨਾ ਹਾਂਜੀ ਉਹ ਡਾਕਟਰ ਆਖਦੇ ਆ ਕੇਲੇ ਨਾਲ ਹਾਂ ਉਹ ਦੁੱਧ ਦੇ ਵਿੱਚ ਦਾਦੜ ਫਾਦੜ ਕਰਕੇ ਚਰ ਜਾਓ ਗੱਭਰੂ ਹੋ ਜਾਓਗੇ ਮੈਂ ਕਹਿੰਦਾ ਕੇਲਾ ਤੇ ਹੱਡੀ ਨੂੰ ਇੰਜ ਮਜ਼ਬੂਤ ਕਰਦਾ ਵਾ ਜਿੱਦਾਂ ਪਿਓ ਆਪਣੇ ਪੁੱਤਰ ਨੂੰ ਖੁਰਾਕ ਖਵਾ ਕੇ ਨਹੀਂ ਕਰਦਾ ਐਦਾਂ ਕਰਦਾ ਜੇ ਕੇਲਾ ਤੇਰੀ ਗੁਫ਼ਤਗੂ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰਨ ਵਾਲੀ ਨਹੀਂ ਹੱਡੀ ਕਿੱਥੇ ਮਜ਼ਬੂਤ ਕਰਨੀ ਆ ਓਏ ਅਸਲ ਦੇ ਵਿੱਚ ਉਹ ਮੈਂ ਤੇਰੇ ਪੇਹਾਨ ਦਾ ਕੇਲੇ ਦਾ ਕੀ ਰੇਟ ਆ ਕੇਲਾ 100 ਰੁਪਏ ਆ 150 ਰੁਪਏ ਆ ਓਏ ਬੰਦ ਬੰਦ ਕੇ ਦੱਸ ਮੈਂ ਤੇਰੇ ਕੋਲ ਅੱਲਾ ਮਾਫੀ ਤੇਰੇ ਘਟਾਉਂਦਾ ਨਹੀਂ ਪੈਸਾ ਬਾਲਾ ਉਹ ਪੈਸਾ ਦੁਕਾਨਾਂ ਦਾ ਕਿਰਾਇਆ ਪਹਾੜਾ ਆਉਂਦਾ ਜਾਇਦਾਦ ਰਕਬਾ ਆਪਣਾ ਬਥੇਰਾ ਉਹ ਚੋਰੀ ਨਾ ਕਰਾ ਲਈ ਜਿੰਨੀ ਵਾਰੀ ਤੂੰ ਓਏ ਛੱਡ ਚੋਰੀ 153 ਮੇਰੇ ਭਾਣਜੇ ਭਤਰੀਏ ਆ ਉਹ ਤੈਨੂੰ ਪਤਾ ਉੱਥੇ ਚੋਰ ਨੇ ਭਾਣ ਦੇਣਾ ਵਾ ਉਹ ਸ਼ਹਿਰਦਾਰੀ ਐਡਾ ਬਾਰ ਬਾਰ ਓਏ ਛੱਡ ਓਏ ਬਾਰ ਬਾਰ ਦੌਲਤ ਦਾ ਨਾਂ ਨਹੀਂ ਲਈਦਾ ਸ਼ਹਿਰਦਾਰੀ ਪਿੱਛੇ ਮੱਖੀਆਂ ਤੇ ਦੌਲਤ ਪਿੱਛੇ ਚੋਰ ਇਹ ਮਿੰਟ 'ਚ ਲੱਗਦਾ ਜੇ ਸਮਝ ਆਈ ਨਾ ਕੀ ਆਖਦਾ ਉਹ ਮਿੱਠੇ ਦੇ ਪਿੱਛੇ ਮੱਖੀਆਂ ਤੇ ਦੌਲਤ ਦੇ ਪਿੱਛੇ ਚੋਰ ਮਿੰਟ 'ਚ ਲੱਗਦਾ ਪਤਾ ਨਹੀਂ ਇੱਥੋਂ ਹੀ ਨਾ ਕੈ ਹੋ ਜਮੀ ਮੇਰੇ ਸਿਰ ਮੇਰੇ ਸੁਣ 'ਚ ਫਰਕ ਆ ਗਿਆ ਫਰੂਟ ਉੱਤੇ ਮੱਖੀਆਂ ਹਾਂ ਤੇ ਇਹਦੇ ਉੱਤੇ ਕੀ ਤੂੰ ਆਖਿਆ ਇਹ ਤੇ ਤੂੰ ਆਪਣੇ ਹਿਸਾਬ ਨਾਲ ਕਹਿ ਲਾ ਮੈਂ ਤੇ ਕਹਿਤਾ ਵੀ ਅਜੀਬ ਗੱਲ ਕਰਨ ਨੇ ਹੁਣ ਤੁਸੀਂ ਲੈਣਾ ਕੀ ਆ ਇਹ ਮੈਨੂੰ ਦੱਸੋ ਡਾਕਟਰ ਨੇ ਕਿਹੜੀ ਚੀਜ਼ ਦਾ ਪਹਿਲੋ ਚਰਾਵਾ ਦੱਸਿਆ ਤੁਹਾਨੂੰ ਚਰਾਵੇ ਆਪਣੇ ਰਕਬੇ ਚ ਆਉਂਦੇ ਆ ਮਾਲ ਡੰਗਰ ਲੈ ਕੇ ਚਰਾ ਕੇ ਨਿਕਲ ਜਾਂਦੇ ਆ ਉਹ ਯਾਰ ਮੈਂ ਦੁਕਾਨ ਤੇ ਖਲੋਨਾ ਤੂੰ ਮੈਨੂੰ ਰਕਬੇ 'ਚ ਲੈ ਜਾਂਦਾ ਪਿੱਛੋਂ ਮੈਂ ਡੱਲਾਂ 'ਚ ਕਾਲਵਾਂ ਫਰੂਟ ਵਾਲੀਆਂ ਇੱਥੇ ਦੀ ਗੱਲ ਕਰੋ ਜਨਾਬ ਚਾਹੀਦਾ ਕੀ ਆ ਅੰਬ ਦਾ ਤੇ ਮੌਸਮ ਨਹੀਂ ਹੈਗਾ ਹੁਣ ਉਹ ਗਰਮੀਆਂ ਦਾ ਵਾ ਉਹ ਤੂੰ ਕਿਸੇ ਵੀ ਆਪਣਾ ਉੱਥੇ ਕਰ ਸਟੋਰ 'ਚ ਫੋਨ ਅੱਛਾ ਉਹਨਾਂ ਨੂੰ ਆਖ ਚੋਰੀ ਨੇ ਆਮਤੀ ਆਇਆ ਅਚਾਰੀ ਪਿਆ ਵਾ ਪਹਿਲੇ ਚੱਕ ਨਾਲ ਹੀ ਦੰਦ ਨਿਕਲ ਜਾਣੇ ਉਹ ਐਡਾ ਪੁਰਾਣਾ ਅੰਬ ਤੁਸੀਂ ਉਹ ਹਜੇ ਤਿਆਰ ਹੋਣਾ ਪਤਾ ਨਹੀਂ ਗੋਦਾਮ 'ਚ ਹੋਣਾ ਵੀ ਕਿ ਨਹੀਂ ਹੋਣਾ ਅੱਜ ਤਾਂ ਸਰਦੀ ਨੂੰ ਆ ਦੂਜਾ ਤੀਜਾ ਮਹੀਨਾ ਲੱਗਾ ਵਾ ਸਾਰਾ ਪੂਰੀ ਦੁਨੀਆ 'ਚ ਸਿਰਫ ਤੁਹਾਡਾ ਇੱਕੋ ਗੋਦਾਮ ਆ ਨਹੀਂ ਹੁਣ ਕਿਸੇ ਦੇ ਗੋਦਾਮ 'ਚ ਮੈਂ ਦੁਕਾਨ ਛੱਡ ਦਵਾਂ ਤੇਰੇ ਵਾਸਤੇ ਜਦੋਂ ਚੋਰੀ ਨਿਆਮਤੀ ਦਾ ਤੂੰ ਆਖਲਾ ਆਉਣਾ ਭਰ ਭਰ ਡੱਲਾ ਤੇਰੇ ਇੱਥੇ ਭੇਜ ਦੇਣੀਆਂ ਤੇ ਤੁਸੀਂ ਉੱਥੇ ਹੀ ਲੈ ਜਾਓ ਮਜ਼ਦਾ ਉਹ ਹੀ ਭਰ ਲਿਆ ਉਹ ਡੱਲਾ ਅਸੇ ਦਾ ਕੀ ਰੇਟ ਆ ਇਹ ਪਾ ਦੇਵਾਂਗੇ 250 ਨੂੰ ਤੁਹਾਨੂੰ ਖੁੱਲ ਕੇ ਦੱਸੀ ਤੂੰ ਦੁਕਾਨ ਦਾ ਕਿਰਾਇਆ ਪਹਾੜਾ ਵੀ ਦਿੰਦਾ ਨਹੀਂ ਇਹਦਾ 300 ਲਾ ਲਾ ਚਲੋ 300 ਲਾ ਲਾਂਗੇ ਇਹ ਤੇ ਤੁਹਾਡਾ ਪਿਆਰ ਆ ਨਾ ਜੀ ਇਹ ਕੋਈ ਕੋਈ ਗਾਹਕ ਸਮਝਦਾ ਰਮਜ਼ ਦੁਕਾਨ ਦਾ ਜ਼ਰੂਰੀ ਨਹੀਂ ਵੀ ਸਾਰੇ ਗਾਹਕ ਅੱਲਾ ਮਾਫੀ ਦੇਵੇ ਮਾਤੜ ਮਹਿੰਗਾਈ ਨੇ ਤਾਂ ਮੱਤ ਮਾਰੀ ਪਈ ਆ ਅੱਛਾ ਮੈਨੂੰ ਤੁਸੀਂ ਦੱਸੋ ਆ ਜਿੱਦਾਂ ਸਾਫਾ ਲਿਆ ਤੁਸੀਂ ਫਰੂਟ ਲੈਣ ਆਏ ਘਰੋਂ ਵਾਲ ਕਟਾਉਣ ਆਏ ਜੇ ਤੁਸੀਂ ਆਏ ਕਿਹੜੇ ਜ਼ੇਨ ਨਾ ਜੀ ਬਦ ਬਦ ਕੇ ਮੈਨਾਂ ਐਵੇਂ ਟੌਂ ਟੌਂ ਨਹੀਂ ਆਖਣੀ ਆ ਵੀ ਚਾਚਾ ਸ਼ੁਗਲ ਮੇਲਾ ਵੀ ਨਾ ਕਰੀਏ ਉਹ ਸ਼ੁਗਲ ਮੇਲਾ ਭਾਣ ਜਾ ਤੂੰ ਮੇਰਾ ਆ ਜਪਾਨੀ ਫਲ ਕਿੱਦਾਂ ਇਹ ਹੈਗਾ 200 ਨੂੰ ਫਿਰ ਉਹੀ ਗਰੀਬਾਂ ਵਾਲੀ ਗੱਲ ਵੱਧ ਕੇ ਦੱਸ ਮੈਂ ਤੇਰੇ ਕੋ ਕਿਤੇ ਹੁਣ ਚਲਾਨ ਕਰਾ ਲਵਾਂ ਪਰਚੀ ਦਿੱਤੀ ਜਿਹੜੀ ਹਕੂਮਤ ਨੇ ਉਹਦੇ ਹਿਸਾਬ ਨਾਲ ਉਹ ਛੱਡ ਹਕੂਮਤਾਂ ਉੱਥੇ ਓਏ ਆ ਦੁਕਾਨ ਦਾ ਨਾਮ ਆ ਅਸੀਂ ਵੱਧ ਕੇ ਨਹੀਂ ਦੱਸ ਸਕਦੇ ਅਸੀਂ ਪੂਰੇ ਰੇਟ ਨਾਲ ਵੇਚੀਦਾ ਅਲਹਮਦੁਲਿਲਾ 2 ਘੰਟੇ ਹੋਰ ਇੱਥੇ ਕੁਝ ਵੀ ਨਜ਼ਰ ਨਹੀਂ ਆਉਣਾ ਤੇ 2.5 ਘੰਟੇ ਤੋਂ ਮੈਂ ਨਜ਼ਰ ਨਹੀਂ ਆਉਣਾ ਇੱਥੇ ਕੱਲ ਨੂੰ ਫੇਰ ਸੌਦਾ ਭਰਮਾ ਦੁਕਾਨ 'ਚ ਲਾ ਕੇ ਦੁਕਾਨਦਾਰੀ ਵਧਾ ਲੈਣੀ ਆ ਨਾਲ ਕਿੱਦਾਂ ਲਾਇਆ ਇਹ ਜਲਦੀ ਲੈ ਲਓ ਜੋ ਲੈਣਾ ਇਹ ਨਾ ਹੋਵੇ ਸਾਰੇ ਭੂੰਡ ਤੁਹਾਡੇ ਵੱਲ ਨੂੰ ਆ ਜਾਣ ਓਏ ਛੱਡ ਦੇ ਭੂੰਡ ਆ ਜਾਣਗੇ ਉਹ ਜਾਂ ਮਿੱਠੇ ਤੇ ਬੈਂਦੇ ਜਾਂ ਗੋਹੇ ਤੇ ਬੈਂਦੇ ਆ ਹੁਣ ਇੱਥੇ ਗੋਹਾ ਕਿੱਥੇ ਆ ਵੇਖ ਲਓ ਹੁਣ ਤੁਸੀਂ ਹਿਸਾਬ ਲਾ ਲਓ ਕਿਹਨੂੰ ਕਹਿ ਸਕਦਾ ਮੈਂ ਅੰਗੂਰ ਕਿੱਦਾਂ ਅੰਗੂਰ ਹੈਗਾ 250 ਨੂੰ ਇਹ ਵੇਖੋ ਕਿਹੜਾ ਬਣ ਗਿਆ ਸਰਕਾਰ ਵੇਖਤਾ ਸਹੀ ਬਦਾਨਾ ਨਾ ਆ ਰਾ ਤੇਰੇ ਕੋ ਆਏ ਹਾਏ ਹਾਏ ਮੈਂ ਕਹਿੰਦਾ ਮਣਕੇ ਅਰਗਾ ਮਣਕੇ ਅਰਗਾ ਉਹ ਮੇਰਾ ਨਾ ਪਰਸੋਂ ਕਿਤੇ ਗਾਣਾ ਸੁਣਨ ਨੂੰ ਦਿਲ ਕੀਤਾ ਮੈਂ ਕੋਠੇ ਤੇ ਚਲੇ ਗਿਆ ਕਿੱਥੇ ਓਏ ਜਿੱਥੇ ਮੁਜਰੇ ਨਹੀਂ ਹੁੰਦੇ ਅੱਛਾ ਮੈਂ ਗਿਆ ਆਪਣੇ ਕੋਠੇ ਦੇ ਉੱਤੇ ਛੱਤ ਤੇ ਚਲਾ ਗਿਆ ਪਤਾ ਨਹੀਂ ਉੱਥੇ ਕਿਹੜਾ ਤੇਰੀ ਦਾਦੀ ਕੋਠਾ ਲਾਈ ਬੈਠੀ ਆ ਉਹ ਕੋਠੇ ਤੇ ਗਿਆ ਨਾ ਓਏ ਮੁਜਰਾ ਸੁਣ ਗਿਆ ਬੱਲੇ ਬੱਲੇ ਤਮਾਸ਼ ਵੀ ਨਹੀਂ ਤਬੀਅਤ ਹੋਈ ਮੈਂ ਚਲੇ ਗਿਆ ਕੋਠੇ ਤੇ ਅੱਛਾ ਉਹ ਸਾਲੇ ਅੱਗੋਂ ਕਹਾ ਨਿਕਲ ਗਏ ਵੀ ਨਿਕਲਣਾ ਹੀ ਹੈ ਇੰਨਾ ਸੇਕ ਕਿਹਨੂੰ ਬਰਦਾਸ਼ਤ ਉੱਥੇ ਇੱਕ ਔਰਤ ਬੈਠੀ ਤੇਰੀ ਮਾਂ ਦੀ ਉਮਰ ਦੀ
ਮਤ ਵਜੀ ਆ ਚਾਚਾ ਮੈਂ ਕਿਹਾ ਮਤ ਵਜੀ ਤੁਹਾਡੀ ਉਹ ਮੈਂ ਕਿਹਾ ਅਸੀਂ ਸਾਰੀ ਜ਼ਿੰਦਗੀ ਵਕਤ ਭੈਣਾ ਭਰਾ ਵਾਂਗੂ ਕੱਢਿਆ ਕੋਠੇ ਤੇ ਚਲਾ ਗਿਆ ਸਾਰੀ ਉਮਰ ਤੇਰੇ ਵਰਗਾ ਬੰਦਾ ਕੱਛ ਨਾ ਰੇੜੂਗਾ ਲਾ ਕੇ ਗਾਣੇ ਸੁਣਦਾ ਤੂੰ ਕੋਠੇ ਤੇ ਚਲਾ ਗਿਆ ਉਹ ਜਵਾਨੇ ਦੀ ਖਬਰ ਤਾਂ ਅਸੀਂ ਲੋਕ ਰੱਖਦੇ ਹੀ ਆ ਚੱਕਾ ਦੇ ਕਿੰਨੀ ਕੁ ਰਹੀ ਹੋਣੀ ਆ ਜਿਹਦੇ ਵਡੇਪੇ ਨੂੰ ਅੱਗ ਲੱਗੀ ਪਈ ਜਵਾਨੀ ਧੂਏ ਜੀ ਨੰਗੀ ਹੋਣੀ ਸਾਰੀ ਮੈਂ ਚਲ ਗਿਆ ਕੋਠੇ ਤੇ ਅੱਛਾ ਉਹ ਗਾਹਾਂ ਇੱਕ ਬੈਠੀ ਮਾਈ ਤੇਰੀ ਮਾਂ ਦੀ ਉਮਰ ਦੀ ਮੈਂ ਉਹਨੂੰ ਕਿਹਾ ਮੈਂ ਕਿਹਾ ਆਪਾਂ ਮੇਰਾ ਮੁਜਰਾ ਸੁਣਨ ਨੂੰ ਦਿਲ ਕਰਦਾ ਅੱਛਾ ਤੇ ਮੇਰੀ ਭੈਣ ਮੇਰੇ ਨਾਲ ਨਾ ਕੋਈ ਔਖੀ ਪੀਕੀ ਗੱਲ ਨਾ ਕਰੀ ਪੈਸੇ ਮੈਂ ਬਥੇਰੇ ਦੇਣੇ ਆ ਕੀ ਆਖਿਆ ਉਹ ਅਸੀਂ ਭੈਣਾ ਭਰਾ ਵਾਂਗੂ ਰਹੀਦਾ ਸਾਰੀ ਜ਼ਿੰਦਗੀ ਅੱਛਾ ਵੱਡੀ ਵੱਲ ਗਏ ਸੀ ਵੱਡੀ ਵੱਲ ਜਾਵਾਂ ਜਾਂ ਛੋਟੀ ਵੱਲ ਜਾਵਾਂ ਹੁਣ ਆਪਣੀਆਂ ਔਰਤਾਂ ਨਹੀਂ ਤਿਆਰ ਕਰ ਲੈਣੀਆਂ ਵੀ ਚੌਰੀ ਨਿਆਮਤੀ ਫਿਰਦਾ ਓਏ ਉਹ ਭਾਈ ਉਹ ਤਬੀਅਤ ਸਹੀ ਆ ਤੇਰੀ ਮੈਂ ਉੱਥੇ ਗਿਆ ਉਹ ਆਖਦੇ ਵੀ ਸਾਡੇ ਕੋਲ ਹੁਣ ਘੁੰਗਰੂ ਹੈ ਨਹੀਂ ਪਹਿਲਾ ਮਰੀਜ਼ ਆ ਜਿਹਦਾ ਖੂਨ ਘਟ ਗਿਆ ਜ਼ਬਾਨ ਵੱਧ ਗਈ ਆ ਉਹ ਜਦ ਦਾ ਪੁੱਛਿਆ ਮਾਸੀ ਤੇਰੀ ਨੂੰ ਮੈਂ ਕਿਹਾ ਘੁੰਗਰੂ ਹੈ ਨਹੀਂ ਤਾਂ ਐਵੇਂ ਪਰੇਸ਼ਾਨੀ ਵਾਲੀ ਤਾਂ ਗੱਲ ਕੋਈ ਨਹੀਂ ਅੱਛਾ ਮੈਂ ਪਾਈਆ ਪਾਈਆ ਅੰਗੂਰ ਗਿੱਟਿਆ ਨਾ ਬੰਨ ਤੇ ਹੈਂ ਮੈਂ ਕਿਹਾ ਘੁੰਗਰੂ ਸਮਝ ਕੇ ਕਰੋ ਡਾਂਸ ਅੱਛਾ ਉਹ ਤੇ ਹਰ ਪੱਬ ਤੇ ਦੋ ਦਾਣੇ ਡਿੱਗਦੇ ਹੋਣੇ ਨਾ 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 ਅਸੀਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਅੱਛਾ ਮੈਂ ਅੰਗੂਰ ਹੀ ਕੱਚੇ ਲਗਿਆ ਤਣੀਆਂ ਹੋਈਆਂ ਅੱਛਾ ਹੁਣ ਤੁਸੀਂ ਦੱਸੋ ਤੇਰੀ ਦੁਆ ਨਾ ਮਾਸੀ ਤੇਰੀ ਦੇ ਮੈਂ ਦੋ ਗਾਣੇ ਸੁਣੇ ਉਹ ਮੇਰੀ ਮਾਸੀ ਕਿਧਰੋਂ ਕੀ ਹੋ ਗਿਆ ਕਿਉਂ ਥੱਪੜ ਖਾਣ ਵਾਲੇ ਓਏ ਮੇਰੇ ਕੋ ਥੱਪੜ ਖਾਏਗਾ ਮਾਵਾ ਸਭ ਦੀਆਂ ਸਾਂਝੀਆਂ ਤੇ ਆਪਣੇ ਕਰਦਾਰ ਆਪਣਾ ਆਪਣਾ ਤੇ ਆਪਣੀਆਂ ਬਣਾ ਕੇ ਨੇ ਚਾਈ ਜਾ ਉਹਨਾਂ ਦੇ ਗਿੱਟੇ ਦੋਸਤੇ ਮੈਂ ਤਮਾਸ਼ਬੀਨ ਆ ਮੈਂ ਭੈਣ ਭਰਾ ਬਣਾਉਂਦਾ ਚੰਗਾ ਲੱਗਦਾ ਤੇ ਉੱਥੇ ਜਾ ਕੇ ਵੀ ਤੇ ਕਹਿ ਆ ਭੈਣ ਮੇਰੀ ਇਹ ਪੈਸੇ ਕੱਢ ਮੂੰਹੋਂ ਨਿਕਲ ਜਾਂਦਾ ਆ ਕੀ ਆ ਇਹ ਪਪੀਤਾ ਜੀ ਇਹ ਪਪੀਤਾ ਕੀ ਕਰਦਾ ਉਹ ਤੇਰਾ ਤਾਲੂ ਠੀਕ ਆ ਕਿੱਦਾਂ ਦੇ ਨਾਂ ਲੈ ਜਾਂਦੇ ਆ ਇਹ ਤੇ ਸਾਰਾ ਸਮਾਨ ਦੁਕਾਨ ਤੇ ਪਿਆ ਰਹਿ ਜਾਣਾ ਜਿੱਦਾਂ ਤੂੰ ਨਿੰਦਣੇ ਆ ਪਪੀਤਾ ਕੀ ਹੁੰਦਾ ਓਏ ਪਪੀਤਾ ਮੈਂ ਮਤਬਲ ਇਹ ਆ ਵੀ ਪਪੀਤਾ ਕਿੱਦਾਂ ਲਾਇਆ ਉਹ ਪਪੀਤਾ ਭਾਈ ਉਹ ਤੂੰ ਆਖ ਪਪੀਤਾ ਲੜਾ ਮੈਂ ਪੈ ਮੈਂ ਦੇਣਿਆ ਉਹ ਕਿਤੇ ਰਾਸ਼ਨ ਆ ਬਾਰੀ ਅਗਲੇ ਨੇ ਕਹਿੰਦਾ ਪਤਾ ਨਹੀਂ ਇਹਦੀ ਜੇਬ ਕੱਟਣ ਦਿਆ ਵਾ ਮਾਰ ਕੇ ਤੇਰੇ ਮੈਂ ਉਹੀ ਨਾ ਮੈਂ ਕੋਈ ਛਿੱਤਰ ਖਾਈ ਇਹ ਕਿੱਥੇ ਦੱਬਤਾ ਜੇ ਆ ਪਿਆ ਆ ਪਿਆ ਅਸੀਂ ਕੋਈ ਜਾਦੂਗਰ ਨਹੀਂ ਚੀਜ਼ਾਂ ਲਗਾਉਣ ਵਾਲੇ ਚੋਰ ਨਹੀਂ ਉਹ ਸ਼ਕਲੋਂ ਤੇ ਲੱਗਦੇ ਜੇ ਨਾ ਆਦਤ ਭਾਵੇਂ ਨਾ ਹੋਵੇ ਬੰਦੇ ਨੂੰ ਮੈਂ ਸ਼ਕਲੋਂ ਲੱਗਦਾ ਤੂੰ ਅਕਲੋਂ ਲੱਗਦਾ ਹੁਣ ਤੁਸੀਂ ਲੈਣਾ ਕੀ ਡਾਕਟਰ ਨੇ ਦੱਸਿਆ ਕਿ ਡੇਢ ਘੰਟਾ ਬਹਿਸ ਕਰਨੀ ਉਹਨੇ ਖਾਣਾ ਦੱਸਿਆ ਜਾਂ ਸਾਡੇ ਪੂਰੇ ਖਾਨਦਾਨ 'ਚ ਅਸੀਂ ਬਹਿਸ ਨਹੀਂ ਕਰਦੇ ਬਹਿਸ ਨਹੀਂ ਅਸੀਂ ਕਰਦੇ ਲੈਂਦੇ ਵੀ ਕੁਛ ਨਹੀਂ ਬੋਲ ਲੈਣਾ ਪੈਸੇ ਦੇ ਆ ਨਿਕਲ ਜਾਣਾ ਉਹ ਪੈਸੇ ਤੇ ਦਾਂ ਦੇਗੇ ਮੈਨੂੰ ਦੱਸ ਮੈਂ ਕੀ ਤੋਲਾਂ ਭਾਈ ਮੈਂ ਦੂਜੇ ਗਾਹਕ ਵੀ ਡੀਲ ਕਰਨੇ ਆ ਮੈਨੂੰ ਤੂੰ ਤਾਂ ਦੱਸ ਮਰਦੂਦ ਕਿੱਦਾਂ ਉਹ ਵਾਵਾ ਕਿਤੇ ਨਾ ਕਿਤੇ ਕਾਫੀ ਸਾਲਾਂ ਬਾਅਦ ਫਰੂਟ ਦੇ ਮੱਥੇ ਲੱਗਾ ਤੈਨੂੰ ਤੇ ਨਾ ਹੀ ਪੜ੍ਹੇ ਲਿਖੇ ਆ ਅੱਛਾ ਅਸੀਂ ਅਨਪੜ੍ਹ ਨਹੀਂ ਹੈਗੇ ਤਦੀ ਦੋ ਲਫ਼ਜ਼ ਵੱਧ ਹੀ ਦੱਸਦੇ ਜੇ ਮਰਦੂਦ ਸਿਆਣੇ ਕਹਿੰਦੇ ਚੀਜ਼ ਵਧੀ ਚੰਗੀ ਹੁੰਦੀ ਆ ਆ ਖੱਦਾਂ ਵਧੀਆਂ ਤੇ ਆ ਹੋਰ ਤੇਰੀਆਂ ਕਿੰਨੀਆਂ ਗਵਾਜਾਂ ਹੁਣ ਕੀ ਚੀਜ਼ਾਂ ਵਧਾਉਣੀਆਂ ਮਰਦੂਦ ਕਿਵੇਂ ਲਾਇਆ 130 ਨੂੰ ਪਾ ਦੇਵਾਂਗੇ ਇਹ 200 ਨੂੰ ਕਰ ਹੈਂ ਉਹ 200 ਨੂੰ ਕਰ ਉਹ ਚਲਾਨ ਕਰਾ ਲਵਾਂ 200 ਨੂੰ ਕਰਕੇ ਬਈ ਚਲਾਨ ਉੱਥੇ ਭੈਣ ਮੇਰੇ ਨਾਲ ਤੇਰਾ ਕਿਵੇਂ ਹੋ ਜੂ ਪੈਸੇ ਚੋਰੀ ਨਿਆਮਤੀ ਨੇ ਦੇਣੇ ਆ ਕਮਲਾ ਹੋਇਆ ਚਲੋ 150 ਨੂੰ ਪਾ ਦੇਵਾਂਗੇ ਮੈਂ 200 ਨੂੰ ਲੈਣੇ ਆ ਤੁਹਾਡੀ ਭੈਣ ਨੂੰ ਤੁਹਾਡੇ ਜਿਹਨਾਂ ਚੋਂ ਗੁਰਮਤ ਨਹੀਂ ਜਾਂਦੀ ਤੂੰ ਹੀ ਆਖਦੇ ਪਤਾ ਨਹੀਂ ਸਾਰੇ ਲੱਲੂ ਪੰਜੂ ਆ ਉਹ ਤੂੰ ਤਾਂ ਪਤਾ ਨਹੀਂ ਕੁਝ ਖੜਨਾ ਕਿ ਨਹੀਂ ਤੂੰ ਮੇਰੀ ਦੁਕਾਨ ਤੇ ਟਿਕੇ ਤੀ ਕਰਾਏਗਾ ਉਹਨੇ ਕਹਿਣਾ ਏਡਾ ਮਹਿੰਗਾ ਫਰੂਟ ਦੇਖੋ ਪੈਸਾ ਚੰਗਾ ਹੋਣਾ ਆੜੂ ਹੈਗੇ ਆ ਗਰਮੀਆਂ ਦਾ ਜਨਾਬ ਫਰੂਟ ਉਹ ਗਰਮੀਆਂ ਸਰਦੀਆਂ ਤੁਸੀਂ ਮਰ ਜਾਂਦੇ ਆ ਖਾਂਦੇ ਨਹੀਂ ਉਹ ਹੁਣ ਪੁਰਾਣਾ ਰੱਖ ਕੇ ਕਿਹੜਾ ਬਣਾ ਪਿਆ ਉਹ ਵੇਖੀ ਵਖੀ ਨਾ ਚੜਾ ਲਈ ਮਰੀਜ਼ ਆਦਮੀ ਮੈਨੂੰ ਤੇਰੀ ਪੈ ਜਾਵੇ ਦੁਕਾਨ ਬੰਦ ਕਰਨੀ ਪੈ ਜਾਵੇ ਬਿਮਾਰੀ ਨਹੀਂ ਘੁਲੇ ਆ ਸਾਰੀ ਉਮਰ ਲੱਗਦਾ ਵੀ ਤੂੰ ਬੋਲਦਾ ਹੀ ਇੰਨਾ ਵਾ ਤੂੰ ਹੁਣ ਕਿਹੜਾ ਫਰੂਟ ਚਾਹੀਦਾ ਅੰਗੂਰ ਕਰਦੇ ਆ ਪਪੀਤਾ ਕਰਦੇ ਆ ਅਨਾਰ ਕਰਦੇ ਆ ਜਾਂ ਮੈਂ ਤਿੰਨਾਂ ਸਾਲਾਂ ਦੇ ਵਿੱਚ ਜਿਹੜਾ ਖਾਧਾ ਜਾਏ ਅੱਛਾ ਅੱਛਾ ਮਸਲਾ ਵਾਵਾ ਖਾਣਾ ਫਰੂਟ ਕੀ ਚਾਹੀਦਾ ਜਦੋਂ ਡਾਕਟਰ ਆ ਗਿਆ ਜਿਹਦੇ ਨਾਲ ਖੂਨ ਵਧੇ ਜੋੜਾਂ ਦੀ ਦਰਦ ਜਾਂਦੀ ਰਵੇ ਅੱਛਾ ਉਹ ਤੁਸੀਂ ਕੇਲਾ ਵੀ ਲੈ ਜਾਵੋ ਅੰਗੂਰ ਲਵੋ ਸੇਬ ਲਵੋ ਅਨਾਰ ਲਵੋ ਨਾਲ ਇਹਦੇ ਨਾਲ ਖੂਨ ਇਹ ਖੂਨ ਹੀ ਪੈਦਾ ਕਰਦਾ ਜੇ ਇਹ ਕਿੰਨਾ ਚਾਹੀਦਾ ਸੇਬ ਦੋ ਸਾਲਾਂ ਵਾਸਤੇ ਕਿਲੋ ਦਾ ਲਾਲਾ ਸਾਹਿਬ ਬੱਲੇ ਬੱਲੇ ਵੀ ਇੱਕ ਮਿੰਟ ਮੈਂ ਜ਼ਰਾ ਮੁੰਡੇ ਨੂੰ ਫੋਨ ਉਹ ਖਾਣਾ ਜੀ ਹੋਇਆ ਫਿਰ ਉੱਥੇ ਇੱਕ ਮਿੰਟ ਭਾਵੇਂ
ਮਤਵਾਲਾ ਬਈ ਹਾਂ ਵਾਲੇਕਮ ਸਲਾਮ ਆ ਪੁੱਤਰੀ ਕਿੱਥੇ ਆ ਚੀਜ਼ਾਂ ਖਾ ਲੈ ਚੱਲ ਮੇਰਾ ਪੁੱਤ ਇਦਾਂ ਕਰ ਉਥੋਂ ਨਾ ਗੋਲਡਨ ਸੇਬ ਦੀਆਂ ਜਰਾ ਸੱਤ ਕ ਪੇਟੀਆਂ ਲੈ ਆ ਮੇਰਾ ਪੁੱਤ ਲੈ ਗਾਹ ਖਲੋ ਤੇ ਉਹ ਛੱਡ ਗਾਹਾਂ ਨੂੰ ਇੱਧਰ ਉਹ ਇੱਧਰ ਗਾਹ ਮੇਰੇ ਸੱਤ ਪੇਟੀਆਂ ਮੇਰਾ ਮੂੰਹ ਕਾਲਾ ਕਰਾਉਣਾ ਕਰਾ ਲਓ ਉਹਨੂੰ ਦੂਰ ਤੋਂ ਪੇਟੀਆਂ ਥੋੜਾ ਜਿਹਾ ਕਰਾ ਲਓ ਮੈਂ ਤੇ ਪੈਸੇ ਮਾਰ ਦੇਣਿਆ ਕਿੰਨੀਆਂ ਪੇਟੀਆਂ 200 जवाब दे भजा इन्हां नूं लो जी चाचा जी तुहाडियां सेब दियां पेटियां भी आ गईयां अनार किन्ना करना जे 50 पेटियां इह कर ला ओह कितें खाली ते नहीं मंगन दे आ ओ भाई अनार अनार 500 रुपए किलो आ मैं अनारां दी पेटी मंगदा होर मैं किते बच्ची बच्ची दा ब्याह नहीं रखिया एडा तू ट्रंक पेटियां वाला ओ तुसी मतलब ज़ेहन तुहाडा ठीक है ना तुसी एही अनार लैण आए मतलब ब्याह ते चलाउण वाले लैण आए ये खाण वाले आ भाई ने बदाना पैसे ढेले वाला तेरे को गाहक पहली वारी आया जिन्हें तेनू जेनी तौर ते पागल करता पागल ते मैं होना ही है भाई जी तुसी पेटियां ही इन्नियां असी मंडी चो इन्नियां नहीं लवाई दियां जिन्नियां तू डेरे ते लवाउंदे आ 20 बोरियां खजूरां दियां कर ला खाली उच मैं थोड़े माल डंगर दा पट्ठा तथा लेना ओ खजूरां वालियां बोरियां ओ नहीं जनाब ओ ते छाबे जे च हुंदियां वा ओ तो आई बोरियां उधरों मंगाई दियां सिंधों अच्छा अच्छा उथे छोटे दा रकबा बथेरा अच्छा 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 मेरी ओदी आश्रम लग चुकया यार तुसी ते माल ते उन्ना है ही नहीं जिन्ना तुसी सानू कराई जा चलो हाँ शकूर गोदाम ते आ खजूर पई ते को अब एक पिछे माल भरन दे मसदे च ओ दो बोरियां ला उथों यार ओ गाहक सिर ते चढ़िया इत्थे मैं ला दो बोरियां उथों हाँ हाँ भेज इत्थे दो नंबर दुकान ते भेज मिंट मार हाँ जी 200 लुंगर केले दा खत्म दवाना वड्डिया का भी इना इना ओ 3 साल का मैं तेरे को जाना लिख चलो हो गया जी 200 लुंगर हो गया लेकिन लुंगर दे विच पता नहीं हुंदा किनिया दर्जना वा ओ जिन्ने भी होण मैं ते खादे जाले आ अच्छा अच्छा मैं नहीं खान बीच मैं ढिल नहीं रखदा हो गया जी इना कि ते पिया साडे कोल जिन्ना कि चाहिदा तानू ते 70 एरिया पेटियां कर ला अंगूर दियां मंगूर दियां ओए अंगूर हुंदा कदी नहीं खादा तेनू ते ना ही नहीं आउंदे ए तेनू लड़ गया लफड़ा खाना तू मेरे को आ लड़ गया मैं जो मर्जी आखा तू दे ओ जदों जी दा ना ही नहीं आउंदा ते ए ते मैदे ते असर ते नहीं करनी तेनू इशारे दा हाथ नजर नहीं आउंदा अच्छा हो गया हो गया जी किन्नियां पेटियां 70 कर ला हो गईयां जी 70 पेटियां भी कहना पैणा मुंडे नू भाई जी तुसी फिकर नहीं करना साडे बार-बार फोन करदा ओनू भैण देने नू कोल सद ला ते उथे दुकान पिछो लुटा दिए उथे बड़ा थोड़े को मना मुंह माल पिया हाँ हाँ शानी यार अंगूर आया किनिया पेटियां पईयां 30 ओए आपा भी जिगलो पुछ के अंगूर पिया तो कल पुछ पुछ हाँ ठीक है ओके ओके हाँ 70 के पेटियां यार इथे ही दो नंबर दुकान ते हाँ ठीक है ला दे लाल दे उसे मसदे खजूर के नाल ही ला दे लो जी होर जनाब दो पुलियां पालक दिया की भाजी ओए पालक दिया भी दो पुलियां नाल किलो आलू कर ला ओदे नाले भी चलो हाडी भी पक जाऊ पालक दे पानी ना टकोर करनी अपने आप नु ओ फ्रूट दे विच पालक कित्थों आ गई ओ भाई नहीं ओ सब्जी मंडी दा ठगिया उधर लगदा वे फ्रूट मंडी आ चल पालक रहन दे आलू तो कर किलो ओ आलू नहीं पाए नहीं ते फ्रूट मिलेगा तानू सब्जी मेरे ना बहस की थी मैं तेरे मुख तो उच आलू पा देना मार्ग तमुख ओ जनाब सब्जी परली साइड तो मिलने उधर ठइए लगे या उधर लगे वेखो छड़ दे आलू छड़ते ते एदा कर भी आधा किलो उधर कर ला ओ भाई या तेनू ओ की हो गया वा तेनू की हो गया ओ डॉक्टर ने इना कुछ दसता तेनू कल मार के तेरे पे ਇਹਦੇ ਨਾਲ ਦਾ ਕਿੱਥੇ ਆ ਆ ਪਿਆ
ਉਹ ਭਾਈ ਜੀ ਅਦਰਕ ਵਗੈਰਾ ਪਕਾਉਣ ਵਾਲੀ ਆਈਟਮ ਕੋਈ ਨਹੀਂ ਸਾਡੇ ਕੋਲ ਖਾਣ ਪੀਣ ਵਾਲੀਆਂ ਆਈਟਮਾਂ ਵਾ ਪਕਾਉਣ ਵਾਲੀ ਕੋਈ ਨਹੀਂ ਗੀ ਤੇ ਤਪੀਤਾ ਕਿਦਾਂ ਇਹ ਹੈਗਾ 250 ਨੂੰ ਦੇ ਦੇਵਾਂਗੇ ਤੁਹਾਨੂੰ ਇਹਨੂੰ ਜੇ ਤੁਸੀਂ ਸਮਾਨ ਇੰਨਾ ਲੈਣਾ ਵਾ ਤੇ ਇਹਨੂੰ 300 ਨੂੰ ਕਰ ਤੇਰੀ ਗੁਰਬਤ ਭੈਣ ਦੇਣੇ ਦੀ ਜਿਹਨ ਚੋਂ ਜਾਂਦੀ ਨਹੀਂ ਉਹ ਤੂੰ ਮੈਨੂੰ ਫੜਾ ਪੈਸੇ ਮੈਂ ਦੇਣੇ ਆ ਤੂੰ ਕਮਾਕ ਖੱਟ ਆਪਣੇ ਬੱਚੇ ਪਾਲ ਉਹ ਤੂੰ ਗੱਲ ਦੀ ਵਾਰੀ ਪਤਾ ਨਹੀਂ ਕਿੱਦਾਂ ਦੇਣ ਦੀ ਮੈਂ ਮਾਫ ਮੇਰੇ ਕੋਲ ਦੇ ਉਹ ਕਿੰਨਾ ਕਰਨਾ ਪਪੀਤਾ ਇਹ ਕਰ ਲਾ 60 ਕ ਪੇਟੀਆਂ ਇਹ ਕਰ ਲਾ ਇਹ ਇੰਨਾ ਕ ਖਾਦਾ ਹੋਵੇ ਮੈਦੇ ਨੂੰ ਵਖਤ ਪੈ ਜਾਂਦਾ ਤੂੰ ਮੈਦਾ ਪਾੜ ਸਾਡੇ ਮੈਦੇ ਕਮਜ਼ੋਰ ਆ ਮੈਂ ਤੇ ਬੜਾ ਖਾਦਾ ਜਾਣਾ ਇਹਨੇ ਭਗਵਾਨਾ ਇੱਕ ਦਾਣੇ ਨੇ ਤੈਨੂੰ ਲੰਮਿਆਂ ਪਾ ਦੇਣਾ ਇੰਨਾ ਕਿਉਂ ਖਾਣਾ ਫਿਰ ਤੂੰ ਤੇਰੀ ਬੂਥੀ ਦੱਸਦੀ ਆ ਤੂੰ ਘਰਾਂ 'ਚ ਦਾਣਾ ਪਾ ਕੇ ਲੜਾਈਆਂ ਪਾਉਣਾ ਉਹ ਭਾਈ ਨੇ 20 ਕਿਲੋ ਪਿਆ ਵਾ ਕਰ ਦਿੰਦੇ ਆ 20 ਕਿਲੋ 20 ਕਿਲੋ ਕਿੱਥੇ ਚੱਲ ਹੁਣ ਆਇਆ ਜੂ ਫਿਰ ਤੋਲੇ ਵੀ ਚਲੋ 20 ਕਿਲੋ ਏ ਤੇ ਉਹ ਹੁਣ ਲੱਦਣਾ ਕਾਹਦੇ ਤੇ ਆ ਮੈਂ ਲਿਆਏ ਜੇ ਕਿ ਨਾਲ ਕੋਈ ਰੇੜੀ ਲੂੜੀ ਲਿਆ ਮੈਂ ਮੁੰਡੇ ਨੂੰ ਫੋਨ ਕਰਦਾ ਇਹ ਨੰਬਰ ਮੋਰੀ 'ਚ ਦੇਖਣ ਦੇ ਆ ਅੱਛਾ ਲਕਵਾ ਵੀ ਆ ਨਾਲ ਹੈਲੋ ਐਡੀ ਛੇਤੀ ਚੁੱਕ ਲਿਆ ਮਸਤਾਕ ਗੱਡੀਆਂ ਭੇਜ ਉਹ ਮੈਂ ਇੱਥੇ ਫਰੂਟ ਵਾਲੇ ਕੋਲ ਖੜਾ ਮਾੜੀ ਮੁਕੱਦਰ ਉਹਦੇ ਵਿਚਾਰੇ ਦੇ ਉਹਦੇ ਕੋਲ ਇੰਨਾ ਹੈ ਵੀ ਨਹੀਂ ਫੀਕੇ ਦਾ ਆਟਾ 2 ਨੰਬਰ 10 ਫੀਕੇ ਦਾ ਆਟਾ ਉਹ ਫੀਕੇ ਦਾ ਓਏ ਔਤਲੇ ਬੋਲ ਨੂੰ ਥੋੜੇ ਦਾ ਜ਼ੋਰ ਲਵਾ ਕੇ ਤਾਂ ਨੂੰ ਕਰ ਫੀਕਾ ਫੀਕਾ ਓਏ ਫੀਕੇ ਦੇ ਆਟੇ ਤੇ ਆ ਇਹ ਥੱਲੇ ਵਾਲਾ ਬੋਲ ਉਤਲੇ ਨਾਲ ਕਿਉਂ ਨਹੀਂ ਟੱਚ ਹੁੰਦਾ ਕਰੰਟ ਆ ਜਾਂਦਾ ਤੇ ਚ ਓ ਫੀਕਾ ਫਿੱਕੇ ਦੇ ਠਈਏ ਤੇ ਆ ਇਸ ਤਰ੍ਹਾਂ ਕਿ 5-4 ਡਾਲੇ ਕੱਲ ਉਹਨਾਂ ਨੂੰ ਕਹਿ ਸ਼ਾਬੀ ਉਹਨਾਂ ਨੂੰ ਛਾਣ ਉਹਨਾਂ ਨੂੰ ਆਖ 5-4 ਡਾਲੇ ਉਹ 200 ਡਾ ਬਣਾਉਣ ਲੱਗੇ ਉਹ ਭਾਈ ਲੱਦਣ ਵਾਲੇ ਆ ਭੇਜ ਦਿਓ ਮੈਂ ਫਿੱਕੇ ਦੇ ਅੱਡੇ ਤੇ ਆ ਆਵਾ ਲਓ ਜਨਾਬ ਤੁਸੀਂ ਇੱਦਾਂ ਕਰੋ ਸਾਨੂੰ ਰੁਪਈਆ 50,000 ਐਡਵਾਂਸ ਕਰ ਦਿਓ ਇੰਨਾ ਨਹੀਂ ਹੋਣਾ ਹੁਣ ਮੇਰੇ ਕੋਲ ਇੰਨਾ ਨਹੀਂ ਹੋਣਾ ਮੈਂ ਵੀ ਝੂਠ ਬੋਲ ਕੇ ਮੇਰੇ ਕੋਲ ਬੂਥੀ ਕਾਲੀ ਨਹੀਂ ਹੋਣੀ ਕਰਾਲਾ ਥੋੜ੍ਹੀ ਜੀ ਕਰਾਲਾ ਇਹ ਹੁਣ ਸਾਰਾ ਮਾਲ ਤੂੰ ਇਸ ਤਰ੍ਹਾਂ ਕਰ ਘਰ ਜਾ ਕੇ ਖਰਾਬ ਹੀ ਨਾ ਹੋ ਜਾਏ ਅੱਛਾ ਨਹੀਂ ਖਰਾਬ ਕਿਉਂ ਹੋਣਾ ਤਾਜ਼ਾ ਜੀ ਜਾ ਕੇ ਫਰਿੱਜ 'ਚ ਲੱਗ ਜਾਣਾ ਜਦੋਂ ਤੇ ਜਿੱਦਾਂ ਮਰਜ਼ੀ ਕੱਢ ਕੇ ਖਾਈ ਜਾਇਓ ਪਤਾ ਕੀ ਗੱਲ ਹੁਣ ਖਾਣਾ ਤੇ ਮੈਂ 3 ਸਾਲ ਆ ਮੈਂ ਕੋਈ ਹੋਟਲਾਂ ਤੇ ਹੈ ਨਹੀਂ ਇਵੇਂ ਕਰ ਅੱਛਾ ਇਹਦੇ ਨਾਲੋਂ 20 ਅੰਕ ਤਾਂ ਲਾ 20 ਅੰਕ ਦਾ ਇਹਦੇ ਨਾਲੋਂ ਲਾ ਲਾ ਅੱਛਾ ਨਹੀਂ ਚੈੱਕ ਕਰਾ ਦਿੰਦੇ ਆ ਪੂਰਾ ਹੀ ਦਾਣਾ ਖਾ ਕੇ ਕਿ ਮੇਰੀ ਅੱਜ ਦੀ ਖੁਰਾਕ ਤਾਂ ਹੋਵੇ 10 ਅੰਕ ਦਾ ਇਹਦੇ ਨਾਲੋਂ ਲਾ 5 ਅੰਕ ਦੇ ਕਰ ਲਾ ਮੰਗੂਰ ਤੇ 10 ਅੰਕ ਦੇ ਉਹ ਕਰ ਲਾ ਮਰਦੂਦ ਇਹ ਕਿਹਨੂੰ ਖਰੈਤ ਕੱਢਣੀ ਫਰੂਟ ਦੀ ਇਹ ਮੇਰੀ ਅੱਜ ਦੀ ਖੁਰਾਕ ਆ ਤੇ ਉਹ ਜਿਹੜੀਆਂ ਪੇਟੀਆਂ ਉਹ ਰੱਖੋ ਆਪਣੇ ਗਦਾਮੇ ਉਹ ਮੁੰਡਾ ਆਊਗਾ ਰੋਜ਼ ਤੈਨੂੰ 60 ਰੁਪਏ ਦੇ ਕੇ ਰੋਜ਼ ਦਾ ਪੈਕੇਜ ਜਿਹੜਾ ਬਣਾਇਆ ਅਸੀਂ ਖਾ ਲਵਾਂਗੇ ਇਹ ਜਿੰਨਾ ਤੈਨੂੰ ਡਾਕਟਰ ਨੇ ਪਾਈਆ ਦੱਸਿਆ ਅਸੀਂ ਸਾਰਾ ਲਿਆ ਕੇ ਪਹਿਲਾਂ ਗੋਦਾਮ 'ਚ ਲਾਈਏ ਉਹ ਬੰਦਾ ਫਿਰ ਤੈਨੂੰ ਪਤਾ ਵੀ ਮਾਲ ਖਰਾਬ ਹੋਣ ਤੋਂ ਬਚ ਜਾਊ ਉਹ ਦੁਕਾਨ ਅਸੀਂ ਸਿਰਫ ਤੇਰੇ ਵਾਸਤੇ ਖੋਲੀ ਆ ਉਹ ਤੂੰ ਉਧਰੋਂ ਮੈਂ ਪੇਟੀਆਂ ਮੰਗਾ ਲਈਆਂ ਗਾਹਕ ਸਾਡੇ ਉੱਤੇ ਚੜੇ ਸੀ ਉਹਨਾਂ ਦਾ ਮਾਲ ਬੰਦ ਕਰਕੇ ਮੈਂ ਇੱਧਰ ਮੰਗਾ ਲਿਆ ਮੈਂ ਤਾਂ ਵੱਡਾ ਗਾਹਕ ਕਿਹੜਾ ਆ ਉਹ ਕਿਹੜਾ ਤੂੰ ਵੱਡਾ ਗਾਹਕ ਤੂੰ ਪਾਈਆ ਕਹਿੰਦੇ ਆ ਹੁਣ ਉਹ ਪਾਈ ਉਧਰ ਜਿਹੜੇ ਗਾਹਕ ਮੋੜੇ ਅਸੀਂ ਦੁਕਾਨ ਤੇ ਜੋ ਨਸੀਬਾਂ ਦਾ ਉਹ ਤੁਹਾਨੂੰ ਪੁੱਤ ਮਿਲ ਜਾਣਾ ਓਏ ਉਹ ਤੇ ਮਿਲ ਹੀ ਜਾਣਾ ਜਿਹੜੀਆਂ ਤੇਰੇ ਨਸੀਬਾਂ ਦੀਆਂ ਪੇਟੀਆਂ ਹੁੰਦੀਆਂ ਉਹ ਕਿੱਥੇ ਜਾਣੀਆਂ ਅੰਦਰ ਤਾਂ ਕਾ ਲਵਾ ਓਏ ਅੰਦਰ ਸਾਕੋ ਦੂਜਾ ਮਾਲ ਪਿਆ ਭਾਈ ਕਿਦਾਂ ਦਾ ਮਾਲ ਦੂਜਾ ਮਾਲ ਸੁੱਟ ਮਾ ਉਹ ਪਤਾ ਨਹੀਂ ਵਿਕਣਾ ਕਿ ਨਹੀਂ ਉਹ ਤੂੰ ਪਾਈਆ ਲੈਣਾ ਤੇ ਪਹਿਲਾਂ ਦੱਸ ਉਹ ਕਿਹੜਾ ਭੈਣ ਦਾ ਹੋਏਗਾ ਤੈਨੂੰ ਪਾਈਆ ਓਏ 1 ਮਿੰਟ ਉਹ ਫੋਨ ਨਹੀਂ ਚੱਕਣ ਦਿਆ ਲੱਗਦਾ ਮਾਲ ਲੈ ਕੇ ਤੁਰ ਪਿਆ ਉਹ ਭਾਈ ਤੂੰ ਇੰਨੀਆਂ ਪੇਟੀਆਂ ਮੰਗਾ ਲਈਆਂ ਖੈਰ ਉਹ ਸਾਰੀ ਉਮਰ ਮੇਰੇ ਕੋਲ ਕਰਜ਼ਾ ਨਹੀਂ ਲੈਣਾ ਹੈਗਾ ਉਹ ਜਾਇਆ ਨਹੀਂ ਜਾਂਦੀਆਂ ਕੀ ਮਤਲਬ ਜਾਇਆ ਨਹੀਂ ਪੁੱਤ ਮੇਰਾ ਡੇਲੀ ਤੇਰੇ ਕੋਲ 60 ਰੁਪਏ ਦੇ ਕੇ ਆਪਣਾ ਲੈ ਜੂ ਮਾਲ
पेटियां गोदाम चो इथे मंगा लिया सारे मंगा ले मैं मानू मासी आखू पाइया डाले ज रखना यह लकड़ का डाले मंगाए तू मैं कह दिया एक डाले चाजू सेब एक चाजू आ जपानी फल गोदाम तो असि गाहकां नूं जवाब दे के इत्थे मंगा लिया तू पाइया कहन दिया मैनूं लफड़ा खाला तो मेरे कोलों ओ लफड़ा कित्थे खाला गाला खावी ओ तैनूं जिहड़ा डाक्टर ने दस्सिया ओ किधर जाणा ओ खाणा नहीं तू तीन साल मैं खाणा ते फिर लैके जा सारा कुछ मैं तोलन लगा मुंडा मिलवा तेरे ना महंगा दाना जिन्हू चुक लेना तू एडा कि चल जा कम कर जाके तू कह कि दूजे गाहक भी ना पजा दी सारी उम्र तेरे बच्चिया ने फ्रूट का ना नहीं सुनिया तू जेब च भी पाले चल दुकाना का किराया हों गोदाम जिथे माल मंगा लिया और तेरा बेड़ा करके खाना खराब दिया पुत्रों